मेरे बच्चे नूं इंसाफ चाहिदा, मैं होर कोई मंग नहीं कर। ते सियासतां जिहड़ियां बणियां ने उन्होंने फोन करा के इन्हां नूं छड़ा दिता गया वा। MLA आवे ते सही पुछ गए उन्हूं आ की बन डिया तेरे ठाणियां दा हाल, तू ते कहिंदा अकाली माड़े आ ते तू कांग्रेसी आ, बहुता गर्क गया। ਬੀਤੇ ਦਿਨੀ ਤਰਨ ਤਾਰਨ ਦੇ ਅਧੀਨ ਆਉਂਦੇ ਥਾਣਾ ਸਰਾਏ ਅਮਾਨਤ ਖਾਨ ਨਜ਼ਦੀਕ ਪੈਂਦੇ ਪਿੰਡ ਗੱਡੀਵਿੰਡ ਵਿਖੇ 8 ਸਾਲ ਦੀ ਲੜਕੀ ਦਾ ਕਤਲ ਹੋਣ ਦਾ ਸਮਾਚਾਰ ਮਿਲਿਆ, ਜਿਸ ਨਾਲ ਪੂਰੇ ਪਿੰਡ ਵਿੱਚ ਸਨਸਨੀ ਦਾ ਮਾਹੌਲ ਬਣ ਗਿਆ ਅਤੇ ਹੁਣ ਪੁਲਿਸ ਥਾਣੇ ਦੇ ਬਾਹਰ ਪਰਿਵਾਰਕ ਮੈਂਬਰ ਅਤੇ ਕਿਸਾਨ ਜਥੇਬੰਦੀ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਪਰਿਵਾਰ ਨੇ ਗੱਲਬਾਤ ਕਰਦੇ ਦੱਸਿਆ ਕਿ ਪੁਲਿਸ ਵੱਲੋਂ ਦੋਸ਼ੀਆਂ ਨੂੰ ਬਚਾਇਆ ਜਾ ਰਿਹਾ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਮਾਸੂਮ ਬੱਚੀ ਨਾਲ ਪਹਿਲਾਂ ਬਲਾਤਕਾਰ ਕੀਤਾ ਗਿਆ, ਫਿਰ ਉਸਦਾ ਕਤਲ ਕੀਤਾ ਗਿਆ, ਪਰ ਪੁਲਿਸ ਨੇ ਸਿਰਫ ਕਤਲ ਦਾ ਮਾਮਲਾ ਹੀ ਦਰਜ ਕੀਤਾ ਹੈ, ਜਿਸ ਕਰਕੇ ਇਨਸਾਫ ਲੈਣ ਲਈ ਧਰਨਾ ਪ੍ਰਦਰਸ਼ਨ ਕਰ ਰਹੇ ਹਨ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ 5 ਦੋਸ਼ੀਆਂ ਨੂੰ ਪੁਲਿਸ ਨੂੰ ਗ੍ਰਿਫਤਾਰ ਕਰਵਾਇਆ ਜਾਵੇ, ਪਰ ਪੁਲਿਸ ਨੇ ਸਿਰਫ 1 ਨੂੰ ਹੀ ਗ੍ਰਿਫਤਾਰ ਕੀਤਾ ਹੈ, ਬਾਕੀ ਛੱਡ ਦਿੱਤੇ ਹੈ। ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਜਿਹੜਾ ਧਰਨਾ ਲਾਇਆ? ਇਹ ਆਪਣੀ ਬੇਟੀ ਹੈ, 7 ਸਾਲ ਦੀ ਬੇਟੀ ਨਵਜੀਤ ਕੌਰ। ਅਸੀਂ ਇਹਦੇ ਵਿਰੋਧ 'ਚ ਧਰਨਾ ਲਾਇਆ ਵੀ ਇਹਦੀ ਬੱਚੀ ਦੀ ਨਾ ਬਾਹਰ ਖੇਡ ਰਹੀ ਸੀ, ਇੱਥੋਂ ਬੱਚੀ ਲੱਭੀ ਨਹੀਂ, ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ 7 ਸਾਲ ਪਹਿਲੋਂ ਦਿਨ ਦੀ ਗੱਲ ਹੈ। ਅਤੇ ਜਦੋਂ ਬੱਚੀ ਲੱਭੀ ਤਾਂ ਵੀ ਮਰੀ ਹੋਈ ਸੀ, ਅਤੇ ਉਹ ਤੋਂ 5 ਵਿਰੋਧੀ ਫੜਾਏ ਜਿਨ੍ਹਾਂ ਨੇ ਪਰਚਾ ਵੀ ਦਰਜ ਕੀਤਾ ਆ, ਅਤੇ ਵਿਰੋਧੀ ਵਿੱਚ ਵਿੱਚੋਂ 3 ਛੱਡੇ ਗਏ ਆ। ਅਸੀਂ ਉਹਦੇ ਵਿਰੋਧ 'ਚ ਧਰਨਾ ਲਗਾਇਆ। ਅਗਰ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਕੀ ਕੀਤਾ ਜਾਏਗਾ? ਇਹ ਧਰਨਾ ਜਾਰੀ ਰਹੂਗਾ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਧਰਨਾ ਲਾਇਆ ਗਿਆ ਤੁਹਾਡੇ ਵੱਲੋਂ? ਮੈਂ ਇਹ ਕਹਿਣਾ ਚਾਹੁੰਦੀ ਕਿ ਮੇਰੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ। ਮੇਰੇ ਬੱਚੇ ਨੂੰ ਬਹੁਤ ਹੀ ਮਾੜੀ ਹਾਲਤ ਵਿੱਚ ਮੇਰੇ ਬੱਚੇ ਨੂੰ ਮਾਰਿਆ ਗਿਆ ਵਾ, ਅਤੇ ਮੈਂ ਇਸ ਕਰਕੇ ਕਹਿੰਦੀ ਹਾਂ ਕਿ ਮੇਰੇ ਬੱਚੇ ਨੂੰ ਬਸ ਇਨਸਾਫ ਦਵਾਇਆ ਜਾਵੇ। ਪੁਲਿਸ ਦੇ ਕੋਲੋਂ ਕੀ ਮੰਗ ਹੈ ਜੀ? ਕਿਉਂਕਿ ਪ੍ਰੈਕਟੀਕਲ ਪ੍ਰੈਸ਼ਰ ਹੈ, ਉਹਨਾਂ 'ਤੇ ਕੋਈ ਜਿਹੜੀ ਕਾਰਵਾਈ ਨਹੀਂ ਹੋ ਰਹੀ, ਅੱਜ ਕਿੰਨੇ ਦਿਨ ਹੋ ਗਏ? ਸਰ, ਮੈਂ ਤਾਂ ਇਹੀ ਕਹਿੰਦੀ ਹਾਂ ਕਿ ਪੁਲਿਸ ਵੀ ਜੋ ਕਿ ਇਹ ਸਾਰੇ ਰਲੇ ਹੋਏ ਨੇ, ਇਹ ਕੋਈ ਗੱਲ ਨਹੀਂ ਕਰ ਰਹੇ, ਅਤੇ ਮੈਂ ਇਹੋ ਚਾਹੁੰਦੀ ਹਾਂ ਕਿ ਇਹਨਾਂ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਦਿੱਤੀ ਜਾਵੇ, ਫਾਂਸੀ ਤੱਕ ਦਿੱਤੀ ਜਾਵੇ। ਮੇਰੇ ਬੱਚੇ ਨੂੰ ਇਨਸਾਫ ਚਾਹੀਦਾ, ਮੈਂ ਹੋਰ ਕੋਈ ਮੰਗ ਨਹੀਂ ਕਰਦੀ। ਇਹਦੇ ਵਿੱਚ ਜਿਹੜੇ ਪੁਲਿਸ ਨੇ ਲੋਕ ਫੜੇ ਸੀ ਉਹਨੂੰ ਛੱਡ ਦਿੱਤਾ ਗਿਆ ਉਹਨਾਂ ਨੂੰ? ਹਾਂਜੀ, 2-3 ਤਾਂ ਛੱਡ ਦਿੱਤੇ ਗਏ ਨੇ, ਅਤੇ 2 ਜੋ ਕਿ ਹਾਲੇ ਵੀ ਉਹਨਾਂ ਦੇ ਕੋਲ ਆ, ਪਰ ਮੈਂ ਚਾਹੁੰਦੀ ਹਾਂ ਵੀ ਜਿਹੜੇ ਛੱਡ ਦਿੱਤੇ ਗਏ ਨੇ, ਇੱਕ ਵਾਰੀ ਫਿਰ ਕੋਈ ਇਨਕੁਆਇਰੀ ਸਰ ਹੋਈ ਨਹੀਂ ਆ। ਮਤਲਬ ਇਹਨਾਂ ਨੇ ਕੋਈ ਕਿਸੇ ਦੇ ਦਬਾਅ 'ਚ ਆਣ ਕੇ ਕੋਈ ਲੋਕਾਂ ਫੋਨ ਕਰਾ, ਅਤੇ ਸਿਆਸਤਾਂ ਜਿਹੜੀਆਂ ਬਣੀਆਂ ਨੇ ਉਹਨਾਂ ਨੇ ਫੋਨ ਕਰਾ ਕੇ ਇਹਨਾਂ ਨੂੰ ਛਡਾ ਦਿੱਤਾ ਗਿਆ ਵਾ, ਅਤੇ ਪਰ ਮੈਂ ਚਾਹੁੰਦੀ ਕਿ ਮੇਰਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਬਸ। ਅਗਰ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਨਹੀਂ ਮਿਲਦਾ ਤਾਂ ਕੀ ਤੁਹਾਡੇ ਵੱਲੋਂ ਕੀਤਾ ਜਾਏਗਾ ਜੀ? ਸਰ, ਫਿਰ ਤਾਂ ਦੇਖੋ, ਜੇ ਨਹੀਂ ਇਨਸਾਫ ਮਿਲਿਆ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਕੀ ਹੁੰਦਾ ਵਾ। ਪਰਚਾ ਹੋਣਾ ਚਾਹੀਦਾ ਸੀ, 101 ਲਾਇਆ ਵਾ, 145 ਲਾਈ ਹੋਈ ਆ, ਦੂਜੀ 302 ਲਾਈ ਹੋਈ ਆ, 300, ਹਾਂ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ। ਸਾਨੂੰ ਤਾਂ ਵੇਖ ਕੇ ਸ਼ਰਮ ਆਉਂਦੀ ਹੈ ਇਸ ਗੱਲਾਂ ਨੂੰ, ਵੀ ਇਹਨਾਂ ਨੇ ਇੱਥੇ ਬਹਿ ਕੇ ਕੀ ਕੀਤਾ ਵਾ, ਕੀ ਕੀਤਾ ਸਾਡੇ ਪ੍ਰਸ਼ਾਸਨ ਨੇ। ਅਸੀਂ ਤਾਂ ਮੈਂ ਜਦੋਂ ਧਰਾਵਾਂ ਵੇਖੀਆਂ, ਮੈਨੂੰ ਤਾਂ ਵੇਖਦਾ ਸਾਰੀ ਵੀ ਇਹ ਤਾਂ ਲੜਾਈ ਹੋਵੇ ਨਾ, ਉਸ ਤਰ੍ਹਾਂ ਕਿਸ ਦੀ ਲੜਾਈ ਹੋਵੇ, ਅਤੇ ਉਸ ਤਰ੍ਹਾਂ ਵੀ ਇਹ ਲੱਗਦੀਆਂ ਧਰਾਵਾਂ, ਅਤੇ ਇਹਨਾਂ ਨੇ ਇਹ ਧਰਾਵਾਂ ਕਿਉਂ ਲਾਈਆਂ ਹੋਈਆਂ? ਮੈਂ ਤਾਂ ਥਾਣੇਦਾਰ ਨੂੰ ਵੀ ਇਹ ਸਵਾਲ ਕੀਤਾ ਸੀ ਵੀ ਤੂੰ ਧਰਾਵਾਂ ਕਿਹੜੀਆਂ ਲਾਈਆਂ ਹੋਈਆਂ, 302 ਦਾ ਪਰਚਾ ਹੁੰਦਾ ਵਾ ਕਿ ਜੇ ਲੜਾਈ ਹੋਈ ਹੋਵੇ। ਬੱਚੀ ਮਾਰੀ ਗਈ ਇੰਨੀ ਬੁਰੀ ਹਾਲਤ ਦੇ ਨਾਲ, ਉਹਦੇ 2 ਰੱਸੀਆਂ ਗਲ ਵਿੱਚ ਪਾਈਆਂ ਹੋਈਆਂ, ਹੱਥ ਉਹਦੇ ਪਿੱਛੇ ਬੱਧੇ ਹੋਏ ਆ, ਬਲਾਤਕਾਰ ਬੇਟੀ ਦੇ ਨਾਲ ਹੋਇਆ ਵਾ, ਇਹ ਕਹਿੰਦਾ ਬਲਾਤਕਾਰ ਨਹੀਂ ਹੋਇਆ, ਕੀ ਕਰਨ ਨੂੰ ਚੁੱਕੀ ਗਈ ਸੀ ਸਾਡੀ ਬੇਟੀ? ਬਲਾਤਕਾਰ ਬੇਟੀ ਦੇ ਨਾਲ ਹੋਇਆ ਵਾ, ਇਹਨਾਂ ਨੇ ਵੀ ਰਿਪੋਰਟ ਬਦਲਾ ਤੀ ਵੀ ਬਲਾਤਕਾਰ ਨਹੀਂ ਹੋਇਆ। ਉਦਨ ਮੈਨੂੰ ਕਹਿੰਦਾ ਥਾਣੇਦਾਰ ਬਲਾਤਕਾਰ ਨਹੀਂ ਹੋਇਆ, ਜੇ ਬਲਾਤਕਾਰ ਨਹੀਂ ਹੋਇਆ ਚੁੱਕੀ ਕੀ ਕਰਨ ਨੂੰ? 7 ਸਾਲ ਦੀ ਬੇਟੀ ਚੁੱਕ ਕੇ ਇਹਨਾਂ ਬਲਾਤਕਾਰ ਕਰਵਾ ਕੇ, ਅਤੇ 5 ਦੋਸ਼ੀ ਫੜਾਏ ਆ, ਅਤੇ 3 ਦੋਸ਼ੀ ਵਿੱਚੋਂ ਛੱਡ ਦਿੱਤੇ ਗਏ। ਅਸੀਂ ਇਹੋ ਮੰਗ ਕਰਦੇ ਹਾਂ ਵੀ ਜਿਹੜੇ ਦੋਸ਼ੀ ਆ ਉਹ ਫੜੇ ਜਾਣ, ਉਹਨਾਂ ਨੂੰ ਸਜ਼ਾ ਮਿਲੇ। ਅਸੀਂ ਜੇ ਇਹਨਾਂ ਨੇ ਸਜ਼ਾ ਨਾ ਦਿੱਤੀ ਤਾਂ ਫਿਰ ਅਸੀਂ ਪੰਜਾਬ ਭਾਰਤ ਦੇ ਵਿੱਚ ਸਾਰੇ ਸੰਘਰਸ਼ ਕਰਾਵਾਂਗੇ, ਕਿਉਂਕਿ ਮੇਰਾ ਸਾਰੇ ਦੇਸ਼ ਦੇ ਨਾਲ ਹੀ ਸੰਪਰਕ ਆ। ਮੈਂ ਏਕਤਾ ਨਾਰੀ ਦੀ ਪ੍ਰਧਾਨ ਹਾਂ, ਸਾਡੀ ਦਿੱਲੀ ਦੇ ਵਿੱਚ ਕਮੇਟੀ ਚੱਲਦੀ ਆ, ਅਸੀਂ ਸਾਰੇ ਇੱਕ ਥਾਂ ਦੇ ਉੱਤੇ ਇਹੀ ਅਪੀਲ ਕਰਾਂਗੇ, ਹਰ ਇੱਕ ਥਾਂ ਦੇ ਉੱਤੇ ਇਹੀ ਸੰਘਰਸ਼ ਕਰਾਂਗੇ, ਹਰ ਇੱਕ ਥਾਂ 'ਤੇ ਇਹੀ ਧਰਨਾ ਲਾਵਾਂਗੇ। ਜੇ ਇਹਨਾਂ ਨੇ ਨਾ ਇਹ ਕੰਮ ਕੀਤਾ, ਸਾਡੀ
ਸਾਡੀ ਸੁਣਵਾਈ ਨਾ ਅੱਜ ਕੀਤੀ ਤੇ ਫਿਰ ਅਸੀਂ ਪੰਜਾਬ ਭਰ ਦੇ ਵਿੱਚ ਧਰਨੇ ਲਵਾਂਗੇ। ਇਹਦੋਂ ਵੀ ਤਿੱਖਾ ਧਰਨਾ ਕਰਾਂਗੇ, ਅਸੀਂ ਇਹੀ ਗੱਲ ਕਰਾਂਗੇ ਕਿਉਂਕਿ ਸਾਨੂੰ ਇਨਸਾਫ਼ ਨਹੀਂ ਮਿਲ ਰਿਹਾ। ਪਰ ਅੱਗੇ ਤਾਂ ਅਸੀਂ ਦੂਰ ਨੇੜੇ ਗੱਲਾਂ ਸੁਣਦੇ ਹਾਂ ਤੇ ਹੁਣ ਸਾਡੇ ਕੋਲ ਇਹ ਗੱਲਾਂ ਹੋ ਗਈਆਂ ਕਿ ਇਹਨੇ ਆਨੇ ਨੇ ਐਵੇਂ ਕਰਦੇ ਆ, ਪਰ ਨਹੀਂ ਹੁਣ ਅਸੀਂ ਵੇਖ ਚੁੱਕੇ ਹਾਂ ਵੀ ਸਾਡੇ ਨਾਲ ਕੋਈ ਨਿਆਂ ਨਹੀਂ ਹੋ ਰਿਹਾ ਕਿਉਂਕਿ ਐਸਾ ਥਾਣੇਦਾਰ ਹੀ ਬਹਿ ਕੇ ਕਹਿ ਰਿਹਾ ਵਾ ਕਿ ਉਹ ਦੋਸ਼ੀ ਨਹੀਂ ਹੈਗੇ। ਮੇਰੀ ਤੇ ਕਿਸੇ MLA ਨਾਲ ਨਹੀਂ ਗੱਲ ਹੋਈ ਕਿਉਂਕਿ MLA ਉਦਣ ਤੇ ਕਹਿੰਦਾ ਹੁੰਦਾ ਸੀ ਮੈਂ ਤੁਹਾਡੀ ਰੱਖਿਆ ਕਰੂੰਗਾ ਆਣ ਕੇ, ਤੇ MLA ਵੀ ਕੋਈ ਨਹੀਂ ਲੱਭਾ। ਮੈਂ ਤੇ ਆਪ ਕਹਿੰਦੀ MLA ਆਵੇ ਤੇ ਸਹੀ ਪੁੱਛ ਗਈ ਉਹਨੂੰ ਆ ਕੀ ਬਣ ਡਿਆ ਤੇਰੇ ਥਾਣਿਆਂ ਦਾ ਹਾਲ, ਤੂੰ ਤੇ ਕਹਿੰਦਾ ਅਕਾਲੀ ਮਾੜੇ ਆ ਤੇ ਤੂੰ ਕਾਂਗਰਸੀ ਆ ਬਹੁਤਾ ਗਰਕ ਗਿਆ ਹੈ ਇਹਦੇ ਨਾਲੋਂ ਤੇ ਅਕਾਲੀਆਂ ਦੇ ਹਵੇਲਾ ਰਾਜ ਚ ਵੈ ਸਾਡੇ ਇਲਾਕੇ ਚ ਆ ਕੁਛ ਨਹੀਂ ਹੋਇਆ, ਕਾਂਗਰਸੀਆਂ ਦੇ ਇਲਾਕੇ ਚ ਬਹੁਤ ਕੁਛ ਗੰਦ ਪੈ ਗਿਆ। ਨੰਨੀ ਛਾਂ ਦਾ ਹਾਲ ਨਾ ਹੁੰਦਾ, ਤੇਰੀ ਨੰਨੀ ਛਾਂ ਵੇਖ ਕੀ ਬਣੀ ਹੋਈ, ਕਾਹਦੇ ਵਾਸਤੇ ਤੂੰ ਨੰਨੀ ਛਾਂ ਬਣਾਈ ਹੋਈ ਆ? ਮੈਂ ਤੇ ਕਹਿੰਦੀ ਤੂੰ ਮਹਿਕਮਾ ਹੀ ਨਾ ਬਣਾ ਨੰਨੀ ਛਾਂ ਦਾ, ਤੂੰ ਹਰ ਵਕਤ ਤੂੰ ਚਾਰ ਕੁ ਕੁੜੀਆਂ ਨਾਲ ਲੈ ਕੇ ਕਹਿੰਦੀ ਮੈਂ ਨੰਨੀ ਛਾਂ ਬਣਾਈ ਹੋਈ ਆ, ਆਹ ਵੇਖ ਕੀ ਬਣਿਆ ਹੋਇਆ ਨੰਨੀ ਛਾਂ ਦਾ। ਮੁਕਦਮਾ ਨੰਬਰ 167-8 ਦਾ ਮਤਲਬ ਦਰਜਿਆ, ਉਹਦੇ ਵਿੱਚ ਪਰਿਵਾਰ ਵੱਲੋਂ ਜਿਹੜੇ ਦੋਸ਼ੀਆਂ ਨਾਮ ਲਿਖਾਏ ਗਏ ਸੀ ਉਹਨਾਂ 'ਚ ਇੱਕ ਦੋਸ਼ੀ ਸੁਰਿੰਦਰ ਸਿੰਘ ਗਿਰੀ ਸਕਾਲੀ ਜਿਹੜਾ ਵਾ ਗ੍ਰਿਫਤਾਰ ਕੀਤਾ ਗਿਆ ਵਾ, ਜਿਸਨੇ ਆਪਣਾ ਕਬੂਲ ਕੀਤਾ ਕਿ ਮੈਂ ਕਤਲ ਜਿਹੜਾ ਮੈਂ ਕੀਤਾ ਹੋਇਆ ਉਹਨੂੰ ਗ੍ਰਿਫਤਾਰ ਕਰਕੇ ਉਹਨੂੰ ਭੇਜ ਦਿੱਤਾ ਗਿਆ ਵਾ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਅੱਗੇ ਕੋਈ ਨਵੀਂ ਕੋਈ ਗੱਲ ਕੋਈ ਸਾਹਮਣੇ ਆਊਗੀ ਉਹ ਜ਼ਰੂਰ ਉਹਦੇ ਵਿੱਚ ਕਰਾਂਗੇ, ਜੇ ਕੋਈ ਦੋਸ਼ੀ ਹੋਰ ਪਾਇਆ ਗਿਆ ਤਾਂ ਉਹਨੂੰ ਵੀ ਆਪਾਂ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜਾਂਗੇ। ਉਹਨਾਂ ਦਾ ਕਹਿਣਾ ਕਿ 5 ਜਣਿਆਂ ਨੂੰ ਅਸੀਂ ਫੜਾਇਆ ਸੀ, ਪੁਲਿਸ ਨੇ ਬਾਕੀ ਸਾਰਿਆਂ ਨੂੰ ਛੱਡ ਦਿੱਤਾ, ਜਿਹੜਾ ਇਹਦੇ ਵਿੱਚ ਕੋਈ ਪਾਰਟੀਕੁਲਰ ਪ੍ਰੈਸ਼ਰ ਨਹੀਂ ਹੈਗਾ, ਜਿਹੜਾ ਦੋਸ਼ੀ ਹੈਗਾ ਸੀ ਜਿਹਨੇ ਮੰਨਿਆ ਵਾ ਕਿ ਮੇਰੇ ਕੋਲ ਇਹ ਕੰਮ ਹੋਇਆ ਵਾ ਉਹਨੂੰ ਅਸੀਂ ਜੇਲ੍ਹ 'ਚ ਭੇਜ ਦਿੱਤਾ ਹੈ। ਸਰ ਪਰਿਵਾਰ ਨੂੰ ਕਦੋਂ ਤੱਕ ਇਨਸਾਫ਼ ਦਿਲਾਇਆ ਜਾਏਗਾ ਜੀ? ਇਨਵੈਸਟੀਗੇਸ਼ਨ ਜਾਰੀ ਹੈ ਜੀ, ਉਹਦੇ ਵਿੱਚ ਜਦੋਂ ਜੋ ਵੀ ਸਾਹਮਣੇ ਗੱਲ ਆਊਗੀ ਉਹ ਜ਼ਰੂਰ ਹੈ ਪਰਿਵਾਰ ਦੇ ਨਾਲ ਹੈ ਅਸੀਂ। ਇਹਦੇ ਵਿੱਚ ਸਰ ਜਿਹੜਾ ਇੱਕ ਦੋਸ਼ੀ ਤੁਹਾਡੇ ਕੋਲ ਫੜਿਆ ਗਿਆ ਉਹਦੇ ਕੋਲੋਂ ਕੀ ਪੁੱਛਗਿੱਛ ਕੀਤੀ ਗਈ ਹੈ? ਉਹਦੇ ਕੋਲ ਪੁੱਛਗਿੱਛ ਕੀਤੀ ਗਈ, ਉਹਨੇ ਆਪਣਾ ਕਬੂਲ ਕੀਤਾ ਮਤਲਬ ਕਬੂਲ ਕੀਤਾ ਨੂੰ ਨਹੀਂ ਨਹੀਂ ਉਹਦੇ ਨਾਲ ਕੋਈ ਹੋਰ ਨਹੀਂ ਸੀ। ਉਹਦੇ ਨਸ਼ੇ ਦੇ ਵਿੱਚ ਸੀ ਉਹ, ਅਤੇ ਉਹਨੇ ਚਲੋ ਮਾੜੀ ਨੀਅਤ ਦੇ ਨਾਲ ਲੜਕੀ ਨੂੰ ਅਗਵਾਹ ਕੀਤਾ ਸੀ, ਉਹਦੇ ਨਾਲ ਕੋਈ ਬਲਾਤਕਾਰ ਵਗੈਰਾ ਨਹੀਂ ਹੋਇਆ ਕੁਛ ਨਹੀਂ ਇਹੋ ਜਿਹਾ, ਉਹਦੇ ਉਹਨੇ ਉਸੇ ਉਹਦਾ ਗਲਾ ਘੁੱਟਦਾ ਗੁੱਸੇ 'ਚ ਨਸ਼ੇ ਦੇ ਵਿੱਚ ਉਹਨੇ ਉਹਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਹਾਂ ਉਹਨੇ ਬੋਡੀ ਨੂੰ ਕਰਕੇ ਬਾਅਦ 'ਚ ਰੱਖਿਆ ਜੀ, ਉੱਥੋਂ ਬੋਡੀ ਇਹਨਾਂ ਦੇ ਪਰਿਵਾਰ ਨੇ ਹਸਪਤਾਲ ਲੈ ਕੇ ਗਏ ਜਿੱਥੇ ਸਾਨੂੰ ਬੋਡੀ ਨਹੀਂ ਨਸ਼ਾ ਵੇਚਣ ਦਾ ਅੱਧੀ ਨਸ਼ਾ ਕਰਨ ਦਾ ਅੱਧੀ ਦੱਸਿਆ ਜੀ। ਉਹ ਪਹਿਲਾਂ 302 ਦੇ ਵਿੱਚ ਮੁਕਦਮਾ ਦਰਜ ਕੀਤਾ ਗਿਆ ਸੀ ਜੀ, ਉਹਦੇ ਵਿੱਚ ਉਸ ਤੋਂ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਉੱਥੇ 363-8 ਪਾਕਸੋ ਐਕਟ ਜਿਹੜਾ ਵਾ ਐਡ ਕੀਤਾ ਗਿਆ। ਬਿਊਰੋ ਰਿਪੋਰਟ ਲਾਈਵ ਭਾਰਤ।